दोस्तों ਤੁਹਾਡਾ ਸਵਾਗਤ ਹੈ ਮੇਰੇ YouTube ਚੈਨਲ ਇਨਕਲੂਸਿਵ ਐਜੂਕੇਸ਼ਨ ਤੇ। ਅੱਜ ਮੈਂ ਤੁਹਾਨੂੰ SS ਬੋਰਡ ਵੱਲੋਂ ਜਿਹੜੀਆਂ ਲੀਗਲ ਕਲੈਰੀਕਲ ਲੀਗਲ ਪੋਸਟਾਂ ਨਿਕਲੀਆਂ ਸੀ ਉਹਨਾਂ ਦਾ ਜਿਹੜਾ ਟੈਸਟ ਰਿਟਨ ਟੈਸਟ ਟਾਈਪਿੰਗ ਦਾ ਜਿਹੜਾ 28 ਜੁਲਾਈ ਨੂੰ ਹੋ ਰਿਹਾ ਉਸ ਬਾਰੇ ਜਿਹੜੀਆਂ ਵਿਭਾਗ ਵੱਲੋਂ ਟੈਸਟ ਟਾਈਪਿੰਗ ਵਾਸਤੇ ਹਦਾਇਤਾਂ ਜਾਰੀ ਕੀਤੀਆਂ ਗਈਆਂ ਉਸ ਦੇ ਬਾਰੇ ਇੱਕ ਵੀਡੀਓ ਤੁਹਾਨੂੰ ਸਾਂਝੀ ਕਰਨ ਜਾ ਰਹੇ ਹਾਂ। इस वीडियो को अखीर तक जरूर देखना, इसके हर नुकता तुहाडे वास्ते बहुत कोई भी नुकता मिस करने वाला नहीं है ताकि तुहाडे नंबर पूरे तो पूरे आ सकन। टाइपिंग टैसट पास करोगे तो फिर ही तुसीं टीचर क्लर्क वास्ते एलिजिबल होवोगे। इसलिए अंत तक वीडियो को देखो, चैनल को सबसक्राइब करो, नोटिफिकेशन बटन जरूर दबो तां जो तुहानूं हर तरह का नोटिफिकेशन जिहड़े पंजाब सरकार वालों सब तो आम हदायत की है टैसट वास्ते टाइपिंग टैसट जरा पंजाबी तो अंग्रेजी का टाइप टैसट जरा कंप्यूटर के सॉफ्टवेयर से होएगा, टाइप राइटर तो नहीं होना। पंजाबी तो अंग्रेजी दोनों का टैसट जरा टाइपिंग का वो कंप्यूटर के सॉफ्टवेयर से होएगा। ये जो तेरा सॉफ्टवेयर जरा करेगा उही तुहाडी गलतियां कढ़ेगा, उस लिए तुहानूं इंस्टेंटली और रिजल्ट जरा स्क्रीन पर आ जाएगा। जो तुम सबमिट कर दोगे टाइपिंग का रिजल्ट उस लिए आ जाएगा, वो ही जिन्नियां एरर हुई ने टाइपिंग दियां वो भी नाल तुहानूं दस दित्ते जाणगियां। सब तो वड्डा जिहड़ा इहदे विच जिहड़ा फॉन्ट जिहड़ा यूज़ किया जाएगा रावी फॉन्ट होएगा, इनस्क्रिप्ट कीबोर्ड होएगा। इह पंजाबी जिहड़ा पैराग्राफ होएगा उहदे च गुरमुखी दे जिहड़े लफ्ज़ ने वो लै जाणगे, गुरमुखी ते अंग्रेजी के नंबर होणगे, जिहड़ियां बिंदी कॉमा पंक्चुएशन के जिहड़े जिन्ने भी साइन हुंदे आ वो सारे दोनों भाषाओं के विचों लै जाने, गुरमुखी तो अंग्रेजी चो। तो उम्मीदवार को जो लिखना दिता जाएगा एग्जैक्टली पैराग्राफ सेम का सेम वही लिखना पेगा। कोई स्पेस वधा नहीं सकता, कोई घटा नहीं सकता, कोई कॉमा बिंदी कोई अपने वालों ऐड नहीं की जाएगी। सेम डिटो उदा लिखना पेगा। दोनों पेपरों वास्ते वक् वक्रा 10 मिनट होंगे, पंजाबी वास्ते 10 मिनट तो उस तरह अंग्रेजी टाइप टैसट वास्ते 10 मिनट दिते जाएंगे। दोनों के वक्-वक् 5 मिनट का होएगा, ब्रेक 5 मिनट की होएगी दोनों टैसटों में। अगला जो ग्रॉस टाइपिंग स्पीड जी है तुहाडी टाइपिंग स्पीड जी घटो घट 30 लफ्ज़ पर मिनट की पंजाबी तो अंग्रेजी दोनों में ही होनी लाजमी है टैसट क्लीयर करने वास्ते। जे तुहाडी स्पीड तो घट है तो डिसकुआलीफाई हो जाओगे, भावें तुसीं 100% सही टाइप किया है। इसलिए स्पीड भी वधाउणी है तो अपनी टाइपिंग की एक्यूरेसी भी वधाउणी है, गलतियां विच ना होण। दोनों चीज़ों पर तुहानूं ध्यान केंद्रित करना पड़ेगा। फिर ये सिर्फ तो सिर्फ 8% गलतियां की मनी जाएगी, मत भाव कि तुहानूं 92% बिल्कुल सही लिखना पड़ेगा। जो 100 लफ्ज़ लिखे और 92 सही किए हैं तो फिर ही तुसीं पास होगे। जो 92 तो ज़्यादा थले जाते नंबर 8 तो वध गलतियां करते हो 100 अखरों के मगर जिस 9 करते हैं तो डिसकुआलीफाई हो जाएगी, तुहानूं पास नहीं किया जाएगा चाहे तुहाडी स्पीड होवे तो डिसकुआलीफाई हो जाओगे। फिर तो प्रॉपर ध्यान रखना अपने स्पेस कित्थे देना, पंक्चुएशन मार्क्स जी बिंदी का डंडी का कॉमा का ब्रैकेट का हर चीज़ का तुहानूं ध्यान रखना पेगा। वो कोई भी अपने वालों तुसीं कोई चीज़ ऐड नहीं करनी। फिर कोई भी तुहाडी रॉन्ग स्पेसिंग जी पंक्चुएशन मार्क्स के है कॉमा जिदा तुसीं जिथे पानी जे लफ्ज़ नाल लगी तो लफ्ज़ नाल ही लाउणी, जे तुसीं कॉमा अगे करता तो वह भी तुहाडी गलती मनी जाएगी। उस लगा मात्रा च जो अद्धे करैक्टर ने जिदा पैर किसी अखर के पैर च रारा पाउणा है तो जां कोई होर अद्धा अखर जिहड़ा वरतिया जाता है वो जे तुसीं गलत पाउंदे हो, उहदे स्पेस वध दे दिंदे हो तो वह भी ये गलती मन्निया जाएगा, पूरा लफ्ज़ ही गलत मन्निया जाएगा। वो 5 करैक्टर का लफ्ज़ मन्निया जाता है पूरा गलत मन्निया जाएगा। कुछ कीबोर्ड के कुछ की नूं जिहड़ा लॉक किया है नॉन फंक्शनल किया हो तो टाइपिंग वेले उन्होंने यूज़ नहीं कर पाओगे। इसलिए सारे हदायतां जिहड़ी कीबोर्ड दीयां हर चीज़ दी इंस्ट्रक्शन ध्यान नाल पढ़ लो। फिर तुहानूं लॉगिन आई डी जो तुसीं पेपर देन जाओगे तुहानूं उत्थे दस्सिया जाएगा। तो लॉगिन आई डी तो बाद तुसीं उत्ते अपने जिहड़ी इंस्ट्रक्शन दित्तियां ने वो सारियां सारियां केयरफुली पढ़नियां, ध्यान नाल पढ़नियां ने, फिर ही टाइपिंग टैसट शुरू करना है अपना। उम्मीदवार को हदायत की जाती है कि वो समय सिर पहुँचे, जो उन्हें एडमिट कार्ड का स्लॉट दिता गया है टाइम का उस वे पहुँचेगा। जो उन तो लेट पहुँचता फिर उन्होंने दोबारा चांस को दिता जाएगा और टैसट रद्द कर दिता जाएगा, फिर टाइपिंग टैसट नहीं होएगा। और हुण जो टाइपिंग स्पीड के कुछ हदायत ने वो ध्यान नाल सुनना, बहुत ध्यान नाल सुनने वाली हर चीज़ के नुकते ध्यान नाल सुन के ही अगे तुसीं टाइप करना। सब तो पहलों
ਜਿਹੜਾ ਵਰਡ ਤੁਸੀਂ ਇੱਕ ਟਾਈਪ ਕਰ ਰਹੇ ਹੋ ਉਹ 5 ਕਰੈਕਟਰਾਂ ਦਾ ਮੰਨਿਆ ਜਾਏਗਾ, ਉਹਦੇ ਵਿੱਚ ਹੀ ਸਪੇਸ ਜਿਹੜੀ ਦਿੱਤੀ ਹੈ ਜਾਂ ਪੰਕਚੁਏਸ਼ਨ ਉਹਨੂੰ ਗਿਣਿਆ ਜਾਏਗਾ ਨਾਲ 5 ਲਫ਼ਜ਼ਾਂ ਦਾ ਮੰਨਿਆ ਜਾਏਗਾ ਉਹਦੀ ਸਪੀਡ ਕੈਲਕੂਲੇਟ ਕਰਨ ਵਾਸਤੇ। ਜਿਹੜਾ ਪੰਜਾਬੀ ਜਾਂ ਅੰਗਰੇਜ਼ੀ ਦਾ ਪੈਰਾਗ੍ਰਾਫ ਦਿੱਤਾ ਜਾ ਰਿਹਾ ਉਹਨੂੰ ਵੱਖ-ਵੱਖ ਭਾਗਾਂ 'ਚ ਵੰਡਿਆ ਗਿਆ। ਇੱਕ ਭਾਗ ਵਿੱਚ 3 ਲਾਈਨਾਂ ਹੋਣਗੀਆਂ ਉਸ ਟੈਕਸਟ ਦੀਆਂ, ਤੁਸੀਂ ਸੇਮ ਡਿਟੋ ਉੱਦਾਂ ਦਾ ਉੱਦਾਂ ਹੀ ਲਿਖਣਾ, ਕੋਈ ਵੀ ਐਕਸਟਰਾ ਲਫ਼ਜ਼ ਜਾਂ ਕੋਈ ਕਰੈਕਟਰ ਕੋਈ ਨਹੀਂ ਪਾਉਣਾ ਤੁਸੀਂ ਆਪਣੇ ਵੱਲੋਂ, ਨਹੀਂ ਤਾਂ ਉਹ ਗਲਤ ਮੰਨਿਆ ਜਾਵੇਗਾ। ਜੇ ਤੁਸੀਂ ਕੋਈ ਡਿਲੀਟ ਚੀਜ਼ ਕਰਦੇ ਜਾਂ ਘੱਟ ਲਿਖਦੇ ਹੋ ਉਹਨੂੰ ਵੀ ਇਹ ਜਿਹਾ ਗਲਤੀ ਮੰਨਿਆ ਜਾਏਗਾ। ਫਿਰ ਹਰ ਭਾਗ ਵਿੱਚ 32 ਤੋਂ 34 ਲਫ਼ਜ਼ ਹੋਣਗੇ ਅਤੇ ਟੋਟਲ ਪੈਰਾਗ੍ਰਾਫ ਨੂੰ 10 ਭਾਗਾਂ 'ਚ ਵੰਡਿਆ ਗਿਆ। 10 ਦੇ 10 ਭਾਗ ਹੀ ਕਰਨੇ ਲਾਜ਼ਮੀ ਹਨ, ਜੇ ਤੁਸੀਂ ਇੱਕ ਭਾਗ ਛੱਡ ਦਿੰਦੇ ਹੋ ਤਾਂ ਕੁਆਲੀਫਾਈ ਨਹੀਂ ਹੋਵੋਗੇ। ਫਿਰ ਇਹਦੇ 'ਚ 80% ਜੇ ਤੁਸੀਂ ਪੇਪਰ ਕਰ ਲਓਗੇ ਟਾਈਪਿੰਗ ਦਾ ਜਿਹੜਾ, ਫਿਰ ਤੁਹਾਨੂੰ ਤੁਸੀਂ ਕੀ ਜਿਹੜੇ ਨੇ ਐਂਟਰ ਕੀ ਜਾਂ ਡਾਊਨ ਐਰੋ ਕੀ ਜਿਹੜੇ ਨੇ ਉਹਨਾਂ ਨੂੰ ਤੁਸੀਂ ਯੂਜ਼ ਕਰ ਸਕਦੇ ਹੋ ਪੈਰਾਗ੍ਰਾਫ ਨੂੰ ਉੱਤੇ ਥੱਲੇ ਕਰਨ ਵਾਸਤੇ। ਅਤੇ ਇਹਦੇ 'ਚ ਜੇ ਤੁਸੀਂ ਕੋਈ ਲਫ਼ਜ਼ ਸਕਿਪ ਕਰਦੇ ਹੋ ਉਹ ਗਲਤ ਮੰਨਿਆ ਜਾਏਗਾ, ਤਾਂ ਕਿ ਇਹਨੂੰ ਬੜਾ ਧਿਆਨ ਰੱਖਣਾ, ਕੋਈ ਵੀ ਚੀਜ਼ ਲਫ਼ਜ਼ ਕੋਈ ਮਿਸ ਨਹੀਂ ਕਰਨਾ। ਫਿਰ ਕੁਛ ਐਡੀਟਿੰਗ ਜਿਹੜਾ ਕਰਨਾ ਚਾਹੁੰਦੇ ਟੈਕਸਟ 'ਚ ਤੁਸੀਂ ਉਹ ਅਪ ਐਰੋ ਨਾਲ ਅਤੇ ਜਾਂ ਡਾਊਨ ਐਰੋ ਨਾਲ ਤੁਸੀਂ ਉਤਲੀ ਥੱਲੇ ਲਾਈਨ 'ਤੇ ਜਾ ਸਕਦੇ ਹੋ, ਜਾਂ ਪੇਜ ਅਪ ਜਾਂ ਪੇਜ ਡਾਊਨ ਜਿਹੜਾ ਲਿਖਿਆ ਹੋਇਆ ਉੱਤੇ ਤੁਹਾਡੇ ਕੀਬੋਰਡ ਦੇ ਉੱਤੇ ਉਹਦੇ ਨਾਲ ਤੁਸੀਂ ਪਿਛਲੇ ਭਾਗ ਜਾਂ ਅਗਲੇ ਭਾਗ 'ਚ ਜਾ ਸਕਦੇ ਹੋ। ਫਿਰ ਉਸ ਤਰ੍ਹਾਂ ਜਿਹੜਾ ਸਪੇਸ ਦੇ ਰਹੇ ਹੋ ਤੁਸੀਂ, ਕੋਈ ਨੰਬਰ ਲਿਖ ਰਹੇ ਹੋ, ਕੋਈ ਅੱਖਰ ਲਿਖ ਰਹੇ ਹੋ, ਪੰਕਚੁਏਸ਼ਨ ਮਾਰਕ ਨੇ ਜਿਹੜੇ ਜਾਂ ਐਂਟਰ ਕੀ ਨੂੰ ਯੂਜ਼ ਕਰਦਾ ਉਹਨਾਂ ਸਾਰਿਆਂ ਨੂੰ ਤੁਹਾਡੀ ਸਪੀਡ ਦੇ ਵਿੱਚ ਗਿਣਿਆ ਜਾਂਦਾ ਹੈ। ਪਰ ਜੇ ਤੁਸੀਂ ਐਕਸਟਰਾ ਸਪੇਸ ਦਿੰਦੇ ਹੋ ਜਾਂ ਐਕਸਟਰਾ ਐਂਟਰ ਕੀ ਦੱਬਦੇ ਹੋ ਜਾਂ ਕੋਈ ਐਕਸਟਰਾ ਫੰਕਸ਼ਨ ਕੋਈ ਵੀ ਸ਼ਿਫਟ ਜਾਂ ਅਲਟਰ ਜਾਂ ਬੈਕ ਸਪੇਸ, ਉਹ ਕਿਸੇ ਨੂੰ ਵੀ ਗਿਣਤੀ 'ਚ ਨਹੀਂ ਗਿਣਿਆ ਜਾਏਗਾ। ਫਿਰ ਉਸ ਤਰ੍ਹਾਂ ਦੇ ਪੰਜਾਬੀ ਵਾਵਲਸ ਨੇ, ਕੌਨਸੋਨੈਂਟ ਨੇ ਜਿਹੜੇ ਜਾਂ ਮਾਤਰਾ ਨੇ ਜਿਹੜੇ ਤੁਹਾਨੂੰ ਦਿੱਤੀਆਂ ਹੋਈਆਂ, ਅੱਧਕ, ਬਿੰਦੀ, ਟਿੱਪੀ ਜਾਂ ਕੋਈ ਅੱਧਾ ਅੱਖਰ ਆ, ਅਤੇ ਜਾਂ ਫਿਰ ਕੋਈ ਵੀ ਜਿੱਦਾਂ ਪੈਰ ਥੱਲੇ ਬਿੰਦੀ ਹੈ, ਸੱਸੇ ਪੈਰ ਬਿੰਦੀ, ਇਹਨਾਂ ਨੂੰ ਇੱਕ ਕਰੈਕਟਰ ਹੀ ਮੰਨਿਆ ਜਾਏਗਾ। ਐਗਜ਼ਾਮਪਲ ਤੌਰ 'ਤੇ ਜਿੱਦਾਂ ਆਸਰਾ ਲਿਖਿਆ ਹੈ, ਆਹ 4 ਲਫ਼ਜ਼ ਮੰਨੇ ਜਾਂਦੇ ਨੇ, ਇਹਦੇ ਨੂੰ ਕਰਨਾ ਇੱਕ ਅੱਖਰ, ਸੱਸਾ, ਰਾਰਾ ਅਤੇ ਕੰਨੇ ਦੀ ਮਾਤਰਾ ਜਿਹੜਾ। ਪਰ ਜੇ ਤੁਸੀਂ ਸ਼੍ਰੀ ਲਿਖਿਆ ਹੈ ਕਿਤੇ ਅਤੇ ਉਹਨੂੰ 3 ਕਰੈਕਟਰ ਗਿਣਿਆ ਜਾਏਗਾ, ਉਹ 3 ਅੱਖਰ ਮੰਨੇ ਜਾਣਗੇ ਸ਼੍ਰੀ ਲਿਖਦੇ ਉਹਦੇ। ਫਿਰ ਪੰਜਾਬੀ ਜਿਹੜੇ ਵਰਡਸ ਨੇ ਯੂਨੀਕੋਡ ਦੇ ਵਿੱਚ ਵੋਵਲਸ ਟਾਈਪ ਸਿੰਗਲ ਕਰੈਕਟਰ ਕਰਨਾ, ਅਤੇ ਉਹਨਾਂ ਦੇ ਕੰਬੀਨੇਸ਼ਨ ਜਿਹੜੇ ਤੁਸੀਂ ਮਾਤਰਾ ਦੇ ਨਾਲ ਜੋੜਦੇ ਹੋ ਉਹ ਕੋਈ 2 ਅੱਖਰ ਨਹੀਂ ਮੰਨੇ ਜਾਣੇ। ਐਗਜ਼ਾਮਪਲ ਜਿੱਦਾਂ ਤੁਹਾਨੂੰ ਉਹਨੇ ਦੱਸਿਆ ਸੀ ਆਸਰੇ 'ਚ ਜਿਹੜਾ ਐਡ ਨੂੰ ਕਰਨਾ, ਉਹ ਇੱਕ ਲਫ਼ਜ਼ ਹੈ, 2 ਅੱਖਰਾਂ ਦਾ ਕੰਬੀਨੇਸ਼ਨ ਨਹੀਂ, ਉਹਨੂੰ ਐਜ ਏ ਕਰੈਕਟਰ ਇੱਕ ਹੀ ਮੰਨਿਆ ਜਾਏਗਾ। ਫਿਰ ਤੁਹਾਨੂੰ ਥੱਲੇ ਇੱਕ ਟੇਬਲ ਦਿੱਤਾ ਹੈ ਪ੍ਰੋਪਰ ਕੀ ਯੂਜ਼ ਕਰਨ ਵਾਸਤੇ, ਜੇ ਤੁਸੀਂ ਉਹ ਕੀ ਯੂਜ਼ ਕਰੋਗੇ ਫਿਰ ਤੁਹਾਡਾ ਲਫ਼ਜ਼ ਜਿਹੜੇ ਗਲਤ ਨਹੀਂ ਹੋਣਗੇ, ਕੋਈ ਸਪੇਸ ਜ਼ਿਆਦਾ ਨਹੀਂ ਜਾਏਗਾ। ਆਹ ਜਿਹੜਾ ਡਾਊਨਲੋਡ ਕਰ ਲੈਣਾ ਤੁਸੀਂ ਸਾਰਾ ਸਕਰੀਨਸ਼ਾਟ ਲੈ ਕੇ, ਇਹਨੂੰ ਧਿਆਨ ਨਾਲ ਸਾਰੇ ਸ਼ਾਰਟਕਟ ਵੇਖ ਲਓ, ਇਹੀ ਸ਼ਾਰਟਕਟ ਤੁਸੀਂ ਵਰਤਣੇ ਜਿੱਦਾਂ ਊੜੇ ਥੱਲੇ ਜਿਹੜੇ ਬਿਹਾਰੀ ਮਾਤਰਾ ਪਾਉਣੀ ਹੈ, ਜੇ ਉਹ ਤੁਸੀਂ ਸਪੇਸ ਦੇ ਤਾਂ ਉਹਨੂੰ ਗਲਤ ਮੰਨਿਆ ਜਾਏ। ਕਰੈਕਟ ਜਿਹੜਾ ਦਿੱਤਾ ਆਹ ਸਾਰਾ ਸਕਰੀਨਸ਼ਾਟ ਲੈ ਲਓ, ਇਹਨੂੰ ਧਿਆਨ ਨਾਲ ਇਹਦੇ ਸ਼ਾਰਟਕਟ ਵੇਖੋ, ਇਹੀ ਸ਼ਾਰਟਕਟ ਤੁਸੀਂ ਵਰਤਣੇ ਤਾਂ ਕਿ ਤੁਹਾਡੀ ਕੋਈ ਮਾਤਰਾ ਦੀ ਕੋਈ ਗਲਤੀ ਨਾ ਹੋਵੇ, ਕਿਉਂਕਿ ਹਰ ਗਲਤੀ ਨੂੰ ਨੰਬਰ ਤੁਹਾਡਾ ਕੱਟਿਆ ਜਾਣਾ, ਉਹਦੀ ਸਪੀਡ ਦੇ ਵਿੱਚ ਵੀ ਗਿਣਿਆ ਜਾਏਗਾ, ਹਰ ਚੀਜ਼ 'ਚ ਕਟਿੰਗ ਹੋ ਜਾਣੀ। ਫਿਰ ਕੈਲਕੂਲੇਸ਼ਨ ਐਰਰ, ਗਲਤੀਆਂ ਦੀ ਕੈਲਕੂਲੇਸ਼ਨ ਕਿੱਦਾਂ ਕਰਨੀ, ਕਿਹੜੀ ਗਲਤੀ ਨੂੰ ਮੰਨਿਆ ਜਾਏਗਾ। ਪੂਰੀ ਇੱਕ ਗਲਤੀ ਕਿਹੜੀ ਮੰਨੀ ਜਾਏਗੀ, ਜੇ ਤੁਸੀਂ ਕੋਈ ਲਫ਼ਜ਼ ਆਪਣਾ ਘਟਾ ਦਿੰਦੇ ਹੋ ਜਾਂ ਤੁਸੀਂ ਨੰਬਰ ਕੋਈ ਸਬਸਟੀਟਿਊਟ ਕਰ ਦਿੰਦੇ ਹੋ, ਕੋਈ ਗਲਤ ਲਫ਼ਜ਼ ਐਡ ਕਰ ਦਿੰਦੇ ਹੋ, ਜਾਂ ਕੋਈ ਵੱਖਰਾ ਅੱਖਰ ਇੱਕ ਹੋਰ ਐਡ ਕਰਦੇ ਕਿ ਜੇ ਤੁਸੀਂ ਅੱਖਰ ਬਦਲ ਦਿੰਦੇ ਹੋ ਉਹ ਵੀ ਗਲਤ ਮੰਨਿਆ ਜਾਵੇਗਾ। ਜੇ ਤੁਸੀਂ ਅੱਖਰ ਐਡ ਕਰ ਦਿੰਦੇ ਹੋ, ਕੋਈ ਆਪਣੇ ਵੱਲੋਂ ਹੋਰ ਸੈਂਟੈਂਸ 'ਚ ਇੱਕ ਅੱਖਰ ਪਾ ਦਿੰਦੇ ਹੋ, ਉਹ ਵੀ ਗਲਤ ਮੰਨਿਆ ਜਾਵੇਗਾ। ਅੱਧੀ ਗਲਤੀ ਕਿਹੜੀ ਮੰਨੀ ਜਾਏਗੀ, ਹਾਫ ਮਿਸਟੇਕ ਜਿਹੜੀ, ਜਾਂ ਸਪੇਸਿੰਗ ਐਰਰ, ਜਿਹੜਾ ਤੁਸੀਂ ਸਪੇਸ ਜੇ ਨਹੀਂ ਦਿੱਤਾ ਜਾਂ ਸਪੇਸ ਵੱਧ ਦੇ ਦਿੱਤਾ ਤੁਸੀਂ, ਉਹਨੂੰ ਅੱਧੀ ਗਲਤੀ ਮੰਨਿਆ ਜਾਵੇਗਾ। ਉਸ ਤੋਂ ਟਾਈਪਿੰਗ ਸਪੀਡ ਅਤੇ ਐਕੂਰੇਸੀ ਪਰਸੈਂਟੇਜ ਕਿੱਦਾਂ ਕੈਲਕੂਲੇਟ ਕਰਨੀ ਹੈ, ਦੋਨਾਂ ਦੀ ਸਪੀਡ ਦੀ ਪਰਸੈਂਟੇਜ ਤੁਹਾਡੀ ਕਿੱਦਾਂ ਨਿਕਲਣੀ, ਜਿੰਨਾ ਤੁਹਾਡੇ ਨੰਬਰ ਲੱਗਣੇ ਉਹ ਧਿਆਨ ਨਾਲ ਸੁਣ ਲਓ, ਉਸ ਤਰ੍ਹਾਂ ਦੀ ਕੋਈ ਗਲਤੀ ਨਾ ਕਰਨਾ ਤੁਸੀਂ। ਜਿੱਦਾਂ ਸਮਝੋ ਗ੍ਰੋਸ ਕਰੈਕਟਰ ਜਿਹੜੇ ਤੁਹਾਡੇ ਟੋਟਲ ਲਫ਼ਜ਼ ਕਿੰਨੇ ਟਾਈਪ ਕੀਤੇ ਆ ਉਹ ਤੁਹਾਨੂੰ ਗ੍ਰੋਸ ਕਰੈਕਟਰ ਦੇ ਤੌਰ 'ਤੇ ਮੰਨੇ ਜਾਣਗੇ, ਜਿੰਨੇ ਤੁਸੀਂ ਟਾਈਪ ਕੀਤੇ ਸਹੀ ਅੱਖਰ। ਫਿਰ ਅੱਗੇ ਐਰਰ ਜਿਹੜਾ ਉਹ ਤੁਹਾਨੂੰ ਕਿੱਦਾਂ ਗਿਣਿਆ ਜਾਏਗਾ, ਜਿੰਨੀਆਂ ਤੁਸੀਂ ਗਲਤੀਆਂ ਕੀਤੀਆਂ ਗੁਣਾ ਕਰਾਂਗੇ ਉਹਨੂੰ 5 ਨਾਲ, ਜਿਹੜੇ ਵਰਡ ਦੀ ਲੈਂਥ ਆਪਾਂ 5 ਮੰਨੀ ਹੋਈ ਹੈ ਕਰੈਕਟਰ ਦੀ, ਉਹਨੂੰ 5 ਨਾਲ ਗੁਣਾ ਕਰਾਂਗੇ। ਨੈਗੇਟਿਵ ਕਰੈਕਟਰ ਕਿੰਨੇ ਹੋ ਗਏ, ਜਿਹੜੇ ਗ੍ਰੋਸ ਕਰੈਕਟਰ ਪਲੱਸ ਜਿੰਨੇ ਤੁਹਾਡੇ ਗਲਤੀ ਵਾਲੇ ਕਰੈਕਟਰ ਉਹਨਾਂ ਮਾਈਨਸ ਕਰਕੇ ਉਹ ਤੁਹਾਡਾ ਨੈਟ ਕਰੈਕਟਰ ਹੋਏਗਾ, ਉਹਦੇ ਨਾਲ ਹੀ ਤੁਹਾਡੇ ਨੰਬਰ ਦੀ ਪਰਸੈਂਟੇਜ ਕੱਢੀ ਜਾਏਗੀ। ਜਿਸ ਤਰ੍ਹਾਂ ਗ੍ਰੋਸ ਸਪੀਡ ਫਿਰ ਕਿੱਦਾਂ ਨਿਕਲੇਗੀ, ਜਿਹੜੇ ਪ੍ਰਤੀ ਮਿੰਟ ਦੇ ਹਿਸਾਬ ਨਾਲ ਗ੍ਰੋਸ ਕਰੈਕਟਰ ਜਿਹੜੇ ਜਿੰਨੇ ਤੁਸੀਂ ਟਾਈਪ ਕੀਤੇ ਹੋ ਉਹਨੂੰ ਤਕਸੀਮ ਕਰਾਂਗੇ, ਜਿੰਨੇ ਐਰਰ ਵਰਡ ਦੀ ਲੈਂਥ ਆ ਉਹਨੂੰ ਕਿੰਨਾ ਸਮਾਂ ਤੁਸੀਂ ਲਿਆ, ਉਹਨਾਂ ਦੋਨਾਂ ਨੂੰ ਮਲਟੀਪਲਾਈ ਕਰਕੇ ਉਹਨਾਂ ਤਕਸੀਮ ਕਰਾਂਗੇ ਗ੍ਰੋਸ ਕਰੈਕਟਰ ਨਾਲ। ਅੱਗੇ ਤੁਹਾਨੂੰ ਪੂਰੀ ਵੀਡੀਓ ਵੇਖੋਗੇ, ਅੱਗੇ ਤੁਹਾਨੂੰ ਉਦਾਹਰਨ ਨਾਲ ਵੀ ਸਮਝਾਵਾਂਗੇ, ਇਸ ਲਈ
ਟਰਮੀਨਲ ਪੂਰੀ ਵੀਡੀਓ ਵੇਖੋ, ਕਾਲੀ ਨਾ ਕਰੋ, ਕਿਉਂਕਿ ਇਹ ਹੁਣ 10-15 ਮਿੰਟ ਜਿਹੜੇ ਤੁਹਾਡੇ ਇਸ ਵੀਡੀਓ ਤੇ ਲਗਾਏ ਤੁਹਾਡਾ ਭਵਿੱਖ ਉਜਵਲ ਕਰ ਸਕਦੀ ਹੈ। ਇਸ ਲਈ ਕੋਈ ਵੀ ਪੁਆਇੰਟ ਮਿਸ ਨਹੀਂ ਕਰਨਾ। ਐਕੂਰੇਸੀ ਪਰਸੈਂਟੇਜ ਫਿਰ ਕਿੱਦਾਂ ਨਿਕਲੇਗੀ? 100 ਨਾਲ ਗੁਣਾ ਕਰਨਾ ਜਿੰਨੇ ਦੇ ਨੈਟ ਕਰੈਕਟਰ ਟਾਈਪ ਕੀਤੇ, ਡਿਵਾਈਡ ਕਿੰਨਾ ਕਰਾਂਗੇ ਜਿਹੜੇ ਗ੍ਰॉस ਕਰੈਕਟਰ ਜਿਹੜੇ। ਇਸ ਕਰਕੇ ਤੁਸੀਂ ਗਲਤੀ ਨਹੀਂ ਕਰਨੀ, ਆਪਣੇ ਗ੍ਰॉस ਕਰੈਕਟਰ ਤੁਹਾਡੇ ਪੂਰੇ ਹੋਣੇ ਚਾਹੀਦੇ ਆ। ਫਿਰ ਜਿੰਨਾ ਟੋਟਲ ਜਿਹੜੇ ਨੰਬਰ ਕੱਢਣੇ, ਸਮਝੋ ਕੁੱਲ ਤੁਸੀਂ 298 ਨੰਬਰ 98 ਅੱਖਰ ਟਾਈਪ ਕੀਤੇ ਨੇ, ਉਹਨੂੰ 10 ਮਿੰਟ 'ਚ ਪੂਰਾ ਕੀਤਾ। ਉਹਨੂੰ ਜੇ ਤਕਸੀਮ ਕਰਾਂਗੇ 10 ਨਾਲ 29.8 ਆਏਗਾ, ਪਰ ਤੁਹਾਡੀ ਗ੍ਰॉस ਸਪੀਡ ਜਿਹੜੀ ਹੈ 29 ਮੰਨੀ ਜਾਏਗੀ, 29.8 ਨਹੀਂ ਮੰਨੀ ਜਾਏਗੀ। ਉਹਨੂੰ ਡੈਸੀਮਲ ਨੂੰ ਕਾਊਂਟ ਨਹੀਂ ਕੀਤਾ ਜਾਏਗਾ। ਇਸ ਲਈ ਧਿਆਨ ਰੱਖਣਾ ਕਿ ਤੁਹਾਡੇ ਅੱਖਰ ਸਾਰੇ ਪੂਰੇ ਸਹੀ ਹੋਣ। ਫਿਰ ਅੱਗੇ ਜਿਹੜਾ ਇਨਕਰੈਕਟ ਵਰਡ ਜਿਹੜਾ ਹੈਗਾ, ਐਕਸਟਰਾ ਕਰੈਕਟਰ ਟਾਈਪ ਕੀਤਾ, ਜਿਹੜਾ ਲੈਂਥ ਨਾਲੋਂ ਕੋਈ ਐਕਸਟਰਾ ਅੱਖਰ ਤੁਸੀਂ ਪਾਤਾ, ਕੋਈ ਐਸ ਪਾਤਾ, ES ਪਾਤਾ, IES ਪਾਤਾ ਕਿਸੇ ਅੱਖਰ ਨਾਲ, ਉਹ ਇਗਨੋਰ ਕੀਤਾ ਜਾਏਗਾ। ਉਹ ਤੁਹਾਡੀ ਸਪੀਡ 'ਚ ਕਾਊਂਟ ਨਹੀਂ ਹੋਏਗਾ। ਚਾਹੇ ਤੁਸੀਂ 50 ਅੱਖਰ ਹੋਰ ਆਪਣੇ ਵੱਲੋਂ ਲਿਖ ਦਿਓ, ਪਰ ਜੋ ਐਗਜੈਕਟ ਅੱਖਰ ਲਿਖਿਆ ਸਿਰਫ ਉਹਨੇ ਅੱਖਰਾਂ ਦੀ ਹੀ ਸਪੀਡ ਮੰਨੀ ਜਾਏਗੀ। ਉਦੋਂ ਉਤਲੇ ਅੱਖਰ ਜਿਹੜੇ ਉਹ ਗਿਣਤੀ 'ਚ ਨਹੀਂ ਆਉਣਗੇ ਗ੍ਰॉस ਸਪੀਡ 'ਚ। ਜਿੱਦਾਂ ਕਿ ਸਮਝੋ ਲਫ਼ਜ਼ ਤੁਹਾਨੂੰ ਯੂਨੀਵਰਸਿਟੀ ਲਿਖਿਆ 10 ਅੱਖਰ ਨੇ ਇਹਦੇ, ਪਰ ਤੁਸੀਂ ਗਲਤੀ ਨਾਲ ਯੂਨਿਟੀ ਲਿਖ ਦਿੰਦੇ ਹੋ, ਬਾਕੀ ਅੱਖਰ ਵਿੱਚੋਂ ਸਕਿਪ ਕਰ ਦਿੰਦੇ ਹੋ, ਤੇ ਆਹ 6 ਅੱਖਰ ਹੀ ਮੰਨੇ ਜਾਣਗੇ। ਗ੍ਰॉस ਸਪੀਡ ਦੇ ਵਿੱਚ ਤੁਸੀਂ 6 ਅੱਖਰ ਹੀ ਟਾਈਪ ਕੀਤੇ। ਪਰ ਜੇ ਤੁਸੀਂ ਅੱਖਰ ਯੂਨੀਵਰਸਿਟੀ ਦੀ ਜਗ੍ਹਾ ਯੂਨੀਵਰਸਿਟੀਜ਼ ਲਿਖ ਦਿੰਦੇ ਹੋ, ਮਤਲਬ ਕਿ ਟੋਟਲ ਤੁਸੀਂ 12 ਲਫ਼ਜ਼ ਟਾਈਪ ਕਰ ਦਿੱਤੇ ਹੋ, ਪਰ ਗਿਣਤੀ ਜਿਹੜੀ ਗ੍ਰॉस ਸਪੀਡ ਹੋਏਗੀ ਉਹ ਜਿਹੜਾ ਯੂਨੀਵਰਸਿਟੀ ਦੇ ਸਹੀ ਅੱਖਰ 10 ਨੇ ਉੱਥੋਂ ਤੱਕ ਹੀ ਮੰਨੇ ਜਾਣਗੇ। ਮਤਲਬ ਕਿ ਵੱਧ ਤੋਂ ਵੱਧ 10 ਅੱਖਰ ਹੀ ਮੰਨੇ ਜਾਣਗੇ, ਘੱਟ ਜਿਹੜੇ ਲਿਖੋਗੇ ਉਨੇ ਘੱਟ ਜਾਣਗੇ। ਫਿਰ ਅੱਗੇ ਸਪੀਡ ਕੈਲਕੂਲੇਸ਼ਨ ਕਿੱਦਾਂ ਕਰਨੀ, ਉਹਦੀ ਐਗਜ਼ਾਮਪਲ ਨਾਲ ਤੁਹਾਨੂੰ ਸਮਝਾਉਣ ਜਾ ਰਿਹਾ। ਧਿਆਨ ਨਾਲ ਵੇਖਣਾ ਕਿੱਥੇ ਗਲਤੀ ਤੁਹਾਡੀ ਹੁੰਦੀ ਹੈ ਅਤੇ ਕਿੱਦਾਂ ਤੁਹਾਡੇ ਨੰਬਰ ਕੱਟੇ ਜਾਣੇ ਆ। ਸਭ ਤੋਂ ਪਹਿਲਾਂ ਪਹਿਲਾਂ ਜਿਹੜੀ ਲਾਈਨ ਆਪਾਂ ਲਿਖਣੀ ਇਹਦੇ ਬਾਰੇ ਕਰਾਂਗੇ। ਮਾਈ ਡਾਟਰ ਇਜ਼ ਸਟੱਡਿੰਗ ਐਟ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ। ਟੋਟਲ ਤੁਸੀਂ 2 ਮਿੰਟ 'ਚ ਟਾਈਪ ਕੀਤਾ ਸਾਰਾ, ਬਿਲਕੁਲ ਸਹੀ। ਜਿਹੜਾ ਸਭ ਤੋਂ ਪਹਿਲਾ ਕੇਸ, ਮਤਲਬ ਪਹਿਲਾ ਜਿਹੜਾ ਸਟੂਡੈਂਟ ਉਹ ਜਿੱਦਾਂ ਸਮਝ ਲਿਖਦਾ ਮਾਈ ਡਾਟਰ ਇਜ਼ ਸਟੱਡਿੰਗ ਐਟ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਇਹਦਾ 100% ਉਹਨਾਂ ਨੇ ਸਹੀ ਲਿਖਿਆ ਆ। ਇਹਨੂੰ ਕੈਲਕੂਲੇਟ ਕਿੱਦਾਂ ਕਰਾਂਗੇ, ਉਹਦੀ ਸਪੀਡ, ਉਹਦੀ ਐਕੂਰੇਸੀ ਕਿੱਦਾਂ ਹੋਏਗੀ। ਗ੍ਰॉस ਕਰੈਕਟਰ ਤੁਸੀਂ ਗਿਣੋਗੇ, ਵੇਖੋ ਕੱਲਾ ਅੱਖਰ ਗਿਣੋਗੇ ਕਿੰਨੇ, ਉਹਦੇ ਵਿੱਚ ਜਿੰਨੇ ਸਪੇਸ ਆ ਉਹਨੂੰ ਵੀ ਅੱਖਰਾਂ ਦੇ ਤੌਰ 'ਤੇ ਹੀ ਗਿਣਨਾ ਹੈ, ਤਾਂ ਕਿ ਜਿਹੜਾ ਅੱਖਰ ਵਿੱਚ ਸਪੇਸ ਦਿੱਤਾ ਉਹ ਵੀ ਇੱਕ ਅੱਖਰ ਗਿਣਿਆ ਜਾਵੇਗਾ। ਐਰਰ ਕੋਈ ਨਹੀਂ ਕੀਤਾ ਉਹਨੇ, ਕੋਈ ਮਾਈਨਸ ਨਹੀਂ ਕਰਾਂਗੇ, 0 ਹੋ ਗਿਆ। ਨੈਟ ਕਰੈਕਟਰ ਵੀ ਉਹਦੇ 55 ਹੀ ਰਹਿ ਗਏ। ਅਤੇ ਗ੍ਰॉस ਸਪੀਡ ਕਿੰਨੀ ਹੋ ਗਈ ਜੀ? ਟੋਟਲ ਗ੍ਰॉस ਕਰੈਕਟਰ ਕਿੰਨੇ ਨੇ ਉਹ, ਪਲੱਸ ਕਰੈਕਟਰ 5, 2 ਮਿੰਟ 'ਚ ਲੈ 10 ਨਾਲ ਡਿਵਾਈਡ ਕਰਾਂਗੇ, 5 ਅੱਖਰ ਪ੍ਰਤੀ ਮਿੰਟ ਦੇ ਹਿਸਾਬ ਨਾਲ ਉਹ ਟਾਈਪ ਕਰ ਰਿਹਾ ਹੈ। ਅਤੇ ਪਰਸੈਂਟੇਜ ਕਿਹੜੀ, ਉਸੇ ਤਰ੍ਹਾਂ 100 ਨਾਲ ਗੁਣਾ ਕਰਕੇ ਗ੍ਰॉस ਨੰਬਰ ਨੂੰ 55 ਨਾਲ ਡਿਵਾਈਡ ਕਰਾਂਗੇ, ਜਿਹੜੇ ਨੈਟ ਕਰੈਕਟਰ ਆਏ ਨੇ, ਇਹਦਾ ਮਤਲਬ ਕਿ 100% ਉਹਦੀ ਐਕੂਰੇਸੀ ਹੈ। ਫਿਰ ਦੂਜੇ ਬੰਦੇ ਨੇ ਲਿਖਿਆ ਮਾਈ ਸਨ ਇਜ਼ ਸਟੱਡਿੰਗ ਐਟ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ। ਇਹਦੇ 'ਚ ਗ੍ਰॉस ਕਰੈਕਟਰ 50 ਨੇ। ਇਹ 'ਚ ਇੱਕ ਚੀਜ਼ ਧਿਆਨ ਦੇਣਾ, ਇੱਥੇ ਜਿਹੜੇ ਇਹ ਸਟੂਡੈਂਟ ਨੇ ਇੱਕ ਲਫ਼ਜ਼ ਚੇਂਜ ਕਰਤਾ, ਸਨ, ਜਿਹੜਾ ਆਪਣਾ ਸਹੀ ਸੈਂਟੈਂਸ ਸੀ ਉਹ ਜਿਹੜਾ ਡਾਟਰ ਸੀ ਉਹਨਾਂ ਦੀ ਜਗ੍ਹਾ ਸਨ ਲਿਖਤਾ। ਇਹਦੇ ਕਿ ਉਹ ਕਰੈਕਟਰ ਸਾਰਾ ਪੰਜਾਂ ਦਾ ਉਹ ਲੈਸ ਹੋ ਗਿਆ, ਪਲੱਸ ਜਿਹੜਾ ਸਪੇਸ ਉਹ ਕੱਢ ਕੇ ਇੱਕ ਲਫ਼ਜ਼ ਗਲਤ ਲਿਖਿਆ, ਜੋ ਟੋਟਲ 55 ਸੀ, ਅਤੇ ਗਲਤ ਲਿਖਣ ਨਾਲ 50 ਰਹਿ ਗਏ ਨੇ ਉਹਦੇ ਗ੍ਰॉस ਕਰੈਕਟਰ। ਇਹਨਾਂ ਦੀ 50 ਉਹ ਸਨ ਨੂੰ ਕਾਊਂਟ ਨਹੀਂ ਕੀਤਾ ਜਾਏਗਾ, ਉਹ ਮਾਈਨਸ ਹੋ ਜਾਣਾ। ਇਹਦਾ ਮਤਲਬ ਉਹ ਤੋਂ ਬਾਅਦ ਫਿਰ ਜਿਹੜੇ ਟਾਈਪ ਕੀਤੇ ਜੋ ਮਾਈਨਸ ਹੋ ਗਿਆ, ਤਾਂ ਨੈਟ ਕਰੈਕਟਰ ਕਿੰਨੇ ਰਹਿ ਗਏ, ਉਹ ਗਲਤੀ 5 ਦੀ ਮਾਈਨਸ ਕਰਕੇ 45 ਲਫ਼ਜ਼ ਹੀ ਰਹਿ ਜਾਂਦੇ ਹਨ। ਫਿਰ ਗ੍ਰॉस ਸਪੀਡ ਉਸੇ ਤਰ੍ਹਾਂ ਹੀ 50 ਨਾਲ ਨੂੰ 10 ਨਾਲ ਡਿਵਾਈਡ ਕੀਤਾ, ਅਤੇ 5 ਵਰਡਸ ਪ੍ਰਤੀ ਮਿੰਟ ਦੇ ਹਿਸਾਬ ਨਾਲ। ਅਤੇ ਪਰਸੈਂਟੇਜ ਉਸੇ ਤਰ੍ਹਾਂ ਜਿੱਦਾਂ ਤੁਹਾਨੂੰ ਫਾਰਮੂਲਾ ਦੱਸੋ, ਨਾਲ ਕੱਢੋਗੇ ਅਤੇ 90% ਤੁਹਾਡੀ ਐਕੂਰੇਸੀ ਰਹਿ ਜਾਂਦੀ ਹੈ। ਹੁਣ ਅਗਲਾ ਕੇਸ ਜਿਹੜਾ ਹੋਰ ਇੱਕ ਸਟੂਡੈਂਟ ਦੀ ਗਲਤੀ, ਮਾਈ ਸਟੂਡੈਂਟ ਇਜ਼ ਸਟੱਡਿੰਗ ਐਟ ਦੈਮ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ। ਆ ਵੇਖੋ, ਤੇ ਦੈਮ ਉਹਨੇ ਐਕਸਟਰਾ ਪਾਤਾ, ਸਹੀ ਲਫ਼ਜ਼ ਆ ਸੀ, ਇੱਕ ਅੱਖਰ ਐਕਸਟਰਾ ਪਾਤਾ। ਉਹਦੀ ਹੁਣ ਕਿੱਦਾਂ ਕੈਲਕੂਲੇਸ਼ਨ ਕਰਾਂਗੇ ਉਹਦੀ ਸਪੀਡ ਦੀ, ਐਕੂਰੇਸੀ ਦੀ। ਗ੍ਰॉस ਕਰੈਕਟਰ ਤਾਂ ਉਹਨੇ 60 ਲਿਖਤੇ ਨੇ, ਟੋਟਲ ਵਿੱਚ ਉਹ ਅੱਖਰ ਪਾਤਾ, ਵਿੱਚ ਉਹ ਗ੍ਰॉस ਕਰੈਕਟਰ ਆ ਗਿਆ। ਪਰ ਐਰਰ ਕੀ ਹੈ, ਇੱਕ ਕਰੈਕਟਰ ਜਿਹੜਾ ਉਹਨੇ ਵੱਧ ਲਿਖਤਾ, 5 ਉਹਦੇ ਮਾਈਨਸ ਹੋਣਗੇ, 55 ਰਹਿ ਗਏ ਉਹਦੇ ਗ੍ਰॉस ਨੈਟ ਕਰੈਕਟਰ। ਪਰ ਜਿਹੜਾ ਡਿਵਾਈਡ ਕਰਨਾ ਗ੍ਰॉस ਕਰੈਕਟਰ ਜਿਹਨੇ ਲਿਖੀ ਉਹਦੇ ਨਾਲ ਹੀ ਕਰਾਂਗੇ। ਉਹਦੀ ਸਪੀਡ ਕਿੰਨੀ ਹੋਗੀ, 6 ਅੱਖਰ ਪ੍ਰਤੀ ਮਿੰਟ ਦੇ ਹਿਸਾਬ ਨਾਲ। ਐਕੂਰੇਸੀ ਕਿੰਨੀ ਰਹਿ ਗਈ, ਹੁਣ ਵੇਖ ਲਓ, ਵੱਧ ਅੱਖਰ ਨਾਲ ਲਿਖਣ ਨਾਲ ਕੋਈ ਐਕੂਰੇਸੀ ਵਧੀ ਨਹੀਂ, ਉਹਦੀ 91.67% ਐਕੂਰੇਸੀ ਰਹਿ ਗਈ ਹੈ। ਇਸ ਲਈ ਕੋਈ ਵੀ ਅੱਖਰ ਆਪਣੇ ਵੱਲੋਂ ਵੱਧ ਨਹੀਂ ਲਿਖਣਾ ਕਿ ਸੋਚੋ ਕਿ ਅਸੀਂ ਵੱਧ ਅੱਖਰ ਟਾਈਪ ਕਰ ਦਵਾਂਗੇ ਤੁਹਾਡੀ ਸਪੀਡ 'ਚ ਵਾਧਾ ਹੋ ਜਾਏਗਾ, ਉਹ ਕੋਈ ਫਰਕ ਨਹੀਂ ਪੈਣਾ, ਉਲਟਾ ਘਟਣਗੇ, ਨੁਕਸਾਨ ਹੀ ਹੈ ਤੁਹਾਡਾ। ਇਸ ਤੋਂ ਬਾਅਦ ਫਿਰ ਅਗਲਾ ਫਿਗਰਾ ਵੇਖੋ, ਮਾਈ ਡਾਟਰ ਇਟ ਸਟੱਡਿੰਗ ਐਟ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ। ਸਹੀ ਲਫ਼ਜ਼ ਆ ਸੀ, ਕੀਅਰ 'ਚ ਫਰਕ ਰਹਿ ਗਿਆ, ਇੱਕ ਉਹਨੇ ਇਸ ਦੀ ਜਗ੍ਹਾ ਇਟ ਲਿਖਤਾ। ਦੂਸਰਾ ਉਹਦੇ ਕੀ ਫਰਕ ਆ, ਜਿਹੜਾ
ਪੰਜਾਬ ਯੂਨੀਵਰਸਿਟੀ ਜਿਹਦਾ ਥੱਲੇ ਵੇਖੋ ਪੰਜਾਬ ਯੂਨੀਵਰਸਿਟੀ ਸਪੇਸ ਦਿੱਤਾ ਉਹਨੇ ਸਪੇਸ ਨਹੀਂ ਦਿੱਤਾ ਸਪੇਸ ਵੀ ਘਟਾਤਾ ਉਹਦੇ ਨਾਲ ਜਿਹੜੀ ਨੈਟ ਕਰੈਕਟਰ ਜਿਹੜੇ ਉਹ ਘਟ ਗਏ ਨੇ ਕਿਸ ਤਰ੍ਹਾਂ ਕਿਉਂਕਿ ਇੱਕ ਤੇ ਲਫ਼ਜ਼ ਰੰਗ ਗਲਤ ਲਿਖਤਾ ਉਹਨੇ ਉਹ 5 ਕਰੈਕਟਰ ਘਟ ਗਏ ਇੱਕ ਉਹਨੇ ਸਪੇਸ ਜਿਹੜੀ ਘਟਾਤੀ ਮਰਜਡ ਕਰਤਾ 2.5 ਉਹ ਘਟ ਗਏ ਨੇ ਟੋਟਲ 7.5 ਕਰੈਕਟਰ ਉਹਦੇ ਘਟ ਗਏ ਨੇ ਇਹਦਾ ਮਤਲਬ 54 ਚੋਂ 7.5 ਘਟਾਵਾਂਗੇ 46.5 ਕਰੈਕਟਰ ਹੀ ਰਹਿ ਜਾਂਦੇ ਨੇ ਉਹਦੇ ਉਸ ਦਾ ਫਿਰ ਸਪੀਡ ਉਸੇ ਤਰ੍ਹਾਂ ਹੀ ਉਹਦੀ ਹੋਏਗੀ 53 ਨਾਲ ਆਪਾਂ ਤਕਸੀਮ ਕਰਾਂਗੇ 5 ਲਫ਼ਜ਼ ਪ੍ਰਤੀ ਮਿੰਟ ਦੇ ਹਿਸਾਬ ਨਾਲ ਕਿਉਂਕਿ ਡੈਸੀਮਲ 'ਚ ਨਹੀਂ ਲੈਣਾ ਆਪਾਂ ਇਸ ਕਰਕੇ 5 ਲਫ਼ਜ਼ ਹੀ ਰਹਿ ਜਾਣਗੇ ਇਹਦੇ ਤੇ ਐਕੂਰੇਸੀ ਜਿਹੜੀ ਹੋਰ ਘਟ ਜਾਏਗੀ ਗਲਤ ਲਫ਼ਜ਼ ਲਿਖਣ ਨਾਲ ਐਕੂਰੇਸੀ ਹੋਰ ਘਟ ਗਈ 86.11% ਸਿਰਫ ਐਕੂਰੇਸੀ ਰਹੀ ਹੁਣ ਅਗਲਾ ਕੇਸ ਫਿਰ ਵੇਖੋ ਇਹਦੇ 'ਚ ਵੀ ਕੀ ਗਲਤੀਆਂ ਕੀਤੀਆਂ ਮਾਈ ਸਟੱਡਿੰਗ ਐਟ ਪੰਜਾਬ ਯੂਨੀਵਰਸ ਅੱਗੇ ਸਪੇਸ ਅੱਗੇ ਸਿਟੀ ਚੰਡੀਗੜ੍ਹ ਇਹਦੇ 'ਚ ਉਹਨੇ ਕੀ ਕੀਤਾ ਆਹ ਕਾਲੀ ਦਾ ਲਫ਼ਜ਼ ਹੈ ਕਿ ਛੇਤੀ ਛੇਤੀ ਲਿਖਦੇ ਪਏ ਇੱਕ ਡਾਕਟਰ ਇੰਜ ਜਿਹੜਾ ਉਹ ਉਹਨੇ ਵਿੱਚੋਂ ਓਮਿਟ ਕਰਤਾ ਉਹਨੂੰ ਡਿਲੀਟ ਹੀ ਕਰਤਾ ਲਿਖਿਆ ਨਹੀਂ ਸਟੱਡਿੰਗ ਦੇ ਅੱਗੇ ਠੀਕ ਲਿਖਿਆ ਉਸ ਤੋਂ ਬਾਅਦ ਐਟ ਜਿਹੜਾ AT ਹੋਣਾ ਸੀ ਉਹਨੇ ATTE ਲਿਖਤਾ ATTE ਕਰਨ ਨਾਲ ਔਰ ਲਫ਼ਜ਼ ਵੱਧ ਗਏ ਨੇ ਅੱਖਰ ਪੂਰਾ ਗਲਤ ਹੋ ਗਿਆ ਉਸ ਤਰ੍ਹਾਂ ਫਿਰ ਇੱਕ ਯੂਨੀਵਰਸਿਟੀ 'ਚ ਉਹਨੇ ਸਪੇਸ ਦੇ ਦਿੱਤਾ ਆਹ ਉਹਦੀਆਂ ਗਲਤੀਆਂ ਨੇ ਹੁਣ ਇਹਦੀ ਪਰਸੈਂਟੇਜ ਕਿੱਦਾਂ ਫਰਕ ਪਏਗਾ ਗ੍ਰੋਸ ਕਰੈਕਟਰ ਜਿਹੜੇ ਉਹਨੇ ਜਿੱਦਾਂ ਉਹ ਅੱਖਰ ਇੱਕ ਪੂਰਾ ਕਰੈਕਟਰ ਘਟ ਗਿਆ ਸਪੇਸ ਵਾਲੀ ਜਗ੍ਹਾ ਵਿੱਚ ਘਟ ਗਈ ਇੱਕ ਅੱਖਰ ਵਿੱਚ ਜਿਹੜੀ ਆ ਰੋਂਗ ਲਫ਼ਜ਼ ਲਿਖਤਾ ਉਹਨੇ ਉਸ ਤਰ੍ਹਾਂ ਸਪਲਿਟ ਕਰਤਾ ਉਹ ਗਲਤੀ ਹੋ ਗਈ ਉਹਦੇ ਨਾਲ ਉਹਦੇ 17.5 ਕਰੈਕਟਰ ਜਿਹੜੇ ਗਲਤ ਹੋ ਗਏ ਨੇ 44 ਵਿੱਚੋਂ ਟੋਟਲ ਗ੍ਰੋਸ ਕਰੈਕਟਰ ਵੀ ਘਟ ਗਏ ਉਹਦੇ 'ਚ ਫਿਰ ਅੱਗੇ ਫਿਰ ਨੈਟ ਕਰੈਕਟਰ ਜਿਹੜੇ 26.5 ਰਹਿ ਗਏ ਨੇ ਉਹਨੂੰ ਤਕਸੀਮ ਕਰਾਂਗੇ ਉਹਦੀ ਸਪੀਡ ਵੀ ਘਟ ਜਾਂਦੀ ਹੈ 4 ਅੱਖਰ ਪ੍ਰਤੀ ਮਿੰਟ ਦੇ ਹਿਸਾਬ ਨਾਲ ਰਹਿ ਜਾਂਦੇ ਤੇ ਐਕੂਰੇਸੀ ਜਿਹੜੀ ਵੇਖੋ 100 ਨਾਲ ਤਕਸੀਮ ਕੀਤਾ 26.5 ਜਿਹੜੇ ਨੈਟ ਕਰੈਕਟਰ ਸੀ ਟੋਟਲ ਕਰੈਕਟਰ ਗ੍ਰੋਸ ਕਰੈਕਟਰ ਕਿੰਨੇ ਉਹਨਾਂ ਨੂੰ ਤਕਸੀਮ ਕਰਾਂਗੇ ਤੇ ਕਿੰਨਾ ਰਹਿ ਗਿਆ 60.22 ਸੋ ਬੱਚੋ ਇਹ ਸੀ ਤੁਹਾਨੂੰ ਹਦਾਇਤਾਂ ਜਿਹੜੀਆਂ ਤੁਹਾਡਾ ਟਾਈਪਿੰਗ ਟੈਸਟ ਕਲੈਰੀਕਲ ਲੀਗਲ ਵਾਸਤੇ ਹੋ ਰਿਹਾ ਉਹਦੇ ਬਾਰੇ ਪੂਰੀ ਵਿਸਥਾਰਪੂਰਵਕ ਹਦਾਇਤਾਂ ਨੇ ਇਹਨੂੰ ਧਿਆਨ ਨਾਲ ਵਾਰ-ਵਾਰ ਵੇਖੋ ਤਾਂ ਕਿ ਤੁਹਾਨੂੰ ਸਮਝ ਲੱਗ ਸਕੇ ਕਿ ਤੁਹਾਡੀ ਗਲਤੀਆਂ ਕਿੱਥੋਂ ਤੁਸੀਂ ਸੁਧਾਰ ਸਕਦੇ ਹੋ ਸੋ ਚੈਨਲ 'ਤੇ ਬਣੇ ਰਹੋ ਚੈਨਲ ਨੂੰ ਸਬਸਕ੍ਰਾਈਬ ਕਰੋ ਨੋਟੀਫਿਕੇਸ਼ਨ ਬਟਨ ਦਬੋ ਤਾਂ ਜੋ ਤੁਹਾਨੂੰ ਪੰਜਾਬ ਸਰਕਾਰ ਵੱਲੋਂ ਤੁਹਾਡੇ ਪੇਪਰਾਂ ਸੰਬੰਧੀ ਨਵੀਆਂ ਨੌਕਰੀਆਂ ਸੰਬੰਧੀ ਜਿਹੜੀ ਵੀ ਜਾਣਕਾਰੀ ਮਿਲ ਰਹੀ ਤੁਹਾਨੂੰ ਸਮੇਂ ਸਿਰ ਅਪਡੇਟ ਹੋ ਸਕੇ ਧੰਨਵਾਦ